ਸਾਡਾ ਪੰਜਾਬੀ ਵਿਰਸੇ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਪੰਜਾਬ ਪੰਜਾਬੀਅਤ ਅਤੇ ਪੰਜਾਬੀ ਵਿਰਸੇ ਨੂੰ ਆਉਣ ਵਾਲੀਆਂ ਪੰਜਾਬੀਆਂ ਦੀਆਂ ਨਵੀਆਂ ਪੀੜ੍ਹੀਆਂ ਲਈ ਜਿਉਂਦਾ ਰੱਖਣ ਲਈ ਇਹਨਾਂ ਵੀਡੀਓ ਰਾਹੀਂ ਇਸ ਚੈਨਲ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ। ਇਸ ਚੈਨਲ ਦੀ ਕਿਸੇ ਵੀ ਵੀਡੀਓ ਉੱਤੇ ਕਿਸੇ ਵੀ ਗਾਇਕ, ਗੀਤਕਾਰ, ਸੰਗੀਤਕਾਰ ਜਾਂ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਸ਼ਿਕਾਇਤ, ਸੁਝਾਅ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਅਸਹਿਮੀਅਤ ਹੋਵੇ ਤਾਂ ਹੇਠ ਲਿਖੇ ਪਤੇ 'ਤੇ ਸੰਪਰਕ ਕਰ ਸਕਦਾ ਹੈ। ਇਸ ਦੇ ਨਾਲ ਗੱਲ ਕਰਦੇ ਹਾਂ, ਪਿਛਲੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਿਆ ਸੀ ਅਮਰਜੋਤ ਅਤੇ ਚਮਕੀਲਾ ਜੀ ਦਾ ਵਿਆਹ ਕਿੱਥੇ ਹੋਇਆ, ਕਿਵੇਂ ਹੋਇਆ, ਇਸ ਸਾਰੇ ਕਿੱਸੇ ਬਾਰੇ ਜਾਣੂ ਕਰਵਾਇਆ ਸੀ, ਜਿਸ ਨੂੰ ਅਸੀਂ ਭਾਗ ਦੂਜਾ ਕਿਹਾ ਸੀ। ਤੇ ਪਹਿਲੇ ਭਾਗ 'ਚ ਅਸੀਂ ਚਮਕੀਲਾ ਤੇ ਅਮਰਜੋਤ ਦੀ ਲਵ ਮੈਰਿਜ ਦਾ ਕਿੱਸਾ ਸ਼ੁਰੂ ਕਿਵੇਂ ਹੋਇਆ ਸੀ ਉਹਦੇ ਬਾਰੇ ਜਾਣੂ ਕਰਵਾਇਆ ਸੀ। ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਭਾਗ 3, ਜਿਵੇਂ ਕਿ ਟਾਈਟਲ ਦਿੱਤਾ ਹੈ, ਅਮਰਜੋਤ ਤੇ ਚਮਕੀਲੇ ਦੇ ਚੋਰੀ ਵਿਆਹ ਕਰਵਾਉਣ ਤੋਂ ਬਾਅਦ ਅਮਰਜੋਤ ਕੌਰ ਦੇ ਘਰਦਿਆਂ ਦਾ ਕੀ ਰਿਐਕਸ਼ਨ ਸੀ ਤੇ ਕੀ ਹੋਇਆ ਸੀ। ਸ਼ਹੀਦ ਕਿਤਾਬ ਦੇ ਮੁਤਾਬਕ ਬਲਰਾਜ ਸਿੰਘ ਸਿੱਧੂ ਭਾਗ 15 ਪੜ੍ਹ ਕੇ ਸੁਣਾ ਰਿਹਾ ਦੋਸਤੋ। ਇਹ ਸਾਰਾ ਕਿੱਸਾ ਕਿਤਾਬ ਤੋਂ ਪੜ੍ਹ ਕੇ ਸੁਣਾਵਾਂਗਾ। ਅਮਰਜੋਤ ਤੇ ਚਮਕੀਲੇ ਦੇ ਆਨੰਦ ਕਾਰਜ ਟਿੱਕੀ ਦੇ ਫਗਵਾੜੇ ਵਾਲੇ ਘਰ 'ਚ ਹੋਏ ਸਨ। ਵਿਆਹ ਤੋਂ ਬਾਅਦ 2 ਦਿਨ ਤੱਕ ਅਮਰਜੋਤ ਤੇ ਚਮਕੀਲਾ ਉੱਥੇ ਹੀ ਰਹੇ ਸਨ। 3 ਦਿਨ ਚਮਕੀਲੇ ਨੇ ਅਮਰਜੋਤ ਤੋਂ ਇੱਕ ਚਿੱਠੀ ਲਿਖਵਾਈ, ਜਿਸ ਵਿੱਚ ਲਿਖਿਆ ਸੀ ਕਿ ਮੈਂ ਚਮਕੀਲੇ ਨਾਲ ਵਿਆਹ ਕਰਵਾ ਲਿਆ ਹੈ ਤੇ ਅਸੀਂ ਵੈਸ਼ਨੋ ਦੇਵੀ ਬੈਠੇ ਹਾਂ। ਇਹ ਚਿੱਠੀ 3 ਦਿਨ ਹੀ ਚਮਕੀਲੇ ਨੇ ਆਪਣੇ ਚੇਲੇ ਬਲਜਿੰਦਰ ਸਿੰਘਲੇ ਹੱਥ ਭੇਜ ਕੇ ਉਸ ਨੂੰ ਕਿਹਾ ਸੀ ਕਿ ਅਮਰਜੋਤ ਦੇ ਕਿਰਾਏ ਵਾਲੇ ਕਮਰੇ ਦੇ ਦਰਵਾਜ਼ੇ ਨਾਲ ਗੂੰਦ ਲਾ ਕੇ ਚਿਪਕਾ ਦੇਵੇ। ਜਦੋਂ ਅਮਰਜੋਤ ਦੇ ਭਰਾ ਨੇ ਆ ਕੇ ਉਹ ਚਿੱਠੀ ਪੜ੍ਹੀ ਤਾਂ ਆਪਣੇ ਪਿਤਾ ਨੂੰ ਕਿਹਾ ਸੀ, ਜਿਸ ਗੱਲ ਦਾ ਡਰ ਸੀ ਉਹੀ ਹੋ ਗਈ। ਹੁਣ ਉਹਨਾਂ ਨੂੰ ਆਪਾਂ ਵੈਸ਼ਨੋ ਦੇਵੀ ਕਿੱਥੇ ਲੱਭਾਂਗੇ। ਅਮਰਜੋਤ ਦੇ ਪਰਿਵਾਰ ਵਾਲੇ ਭੜਕੇ ਤਾਂ ਜ਼ਰੂਰ ਪਰ ਟਿਕੇ ਰਹੇ। 29 ਮਈ ਨੂੰ ਚਮਕੀਲੇ ਦਾ ਖੰਨੇ ਕੋਲ ਕਾਲੇਵਾਲ ਪਿੰਡ ਵਿਖੇ ਪ੍ਰੋਗਰਾਮ ਬੁੱਕ ਕੀਤਾ ਹੋਇਆ ਸੀ। ਜਦੋਂ ਚਮਕੀਲਾ ਤੇ ਅਮਰਜੋਤ ਦਫ਼ਤਰ ਪਹੁੰਚੇ ਤਾਂ ਅਮਰਜੋਤ ਦੇ ਲਾਲ ਚੂੜਾ ਪਾਇਆ ਵੇ ਦੇਖ ਕੇ ਪੱਪੂ ਲਾਲ ਪੀਲਾ ਹੋ ਗਿਆ ਸੀ। ਬੱਬੀ, ਤੂੰ ਚੰਗਾ ਨਹੀਂ ਕੀਤਾ, ਅਮਰਜੋਤ ਨੇ ਆਪਣੇ ਭਰਾ ਨੂੰ ਝਾੜ ਦਿੱਤਾ ਸੀ, ਤੂੰ ਚੁੱਪ ਕਰਕੇ ਬਹਿ ਜਾ। ਪੱਪੂ, ਮੈਨੂੰ ਜੋ ਠੀਕ ਲੱਗਿਆ ਮੈਂ ਕਰ ਲਿਆ। ਪੱਪੂ ਚਮਕੀਲੇ ਨਾਲ ਲੜਨ ਲੱਗ ਪਿਆ ਸੀ। ਚਮਕੀਲੇ ਇੱਕ ਹਰਫ ਵਿੱਚ ਗੱਲ ਮੁਕਾ ਦਿੱਤੀ ਸੀ, ਜਦ ਮੀਆਂ ਬੀਵੀ ਰਾਜੀ ਤਾਂ ਕੀ ਕਰੂਗਾ ਕਾਜੀ। ਸ਼ਾਮ ਤੱਕ ਲੁਧਿਆਣੇ ਦੇ ਸਾਰੇ ਕਲਾਕਾਰਾਂ ਵਿੱਚ ਅਮਰਜੋਤ ਤੇ ਚਮਕੀਲੇ ਦੇ ਵਿਆਹ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਚਮਕੀਲੇ ਦੀ ਪਹਿਲੀ ਪਤਨੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਉਸਦੇ ਭਰਾ ਡਾਂਗਾ ਲੈ ਕੇ ਚਮਕੀਲੇ ਨੂੰ ਕੁੱਟਣ ਦਫ਼ਤਰ ਵਿੱਚ ਆ ਗਏ ਸਨ। ਦਫ਼ਤਰ ਦੇ ਕਲਰਕ ਨੇ ਵਿਆਹ ਦੀ ਖਬਰ ਦਾ ਖੰਡਨ ਕਰਕੇ ਉਹਨਾਂ ਨੂੰ ਟਾਲ ਦਿੱਤਾ ਸੀ ਤੇ ਚਮਕੀਲੇ ਨੂੰ ਸੂਚਿਤ ਕਰ ਦਿੱਤਾ ਸੀ। ਚਮਕੀਲਾ ਅਮਰਜੋਤ ਨੂੰ ਲੈ ਕੇ ਫਗਵਾੜੇ ਟਿੱਕੀ ਦੇ ਘਰ ਟਲ ਗਿਆ ਸੀ। ਕੁਝ ਦਿਨ ਉਹਨਾਂ ਨੇ ਪ੍ਰੋਗਰਾਮ ਵੀ ਨਹੀਂ ਸਨ ਕੀਤੇ। ਫਿਰ ਚਮਕੀਲਾ ਅਮਰਜੋਤ ਨੂੰ ਲੈ ਕੇ ਕਿਰਾਏ ਦੇ ਕਮਰੇ ਬਦਲਦਾ ਰਿਹਾ ਤੇ ਆਪਣੇ ਸਹੁਰਿਆਂ ਨੂੰ ਉਸਨੇ ਕਾਫੀ ਦੇਰ ਤੱਕ ਇੱਥੇ ਭਰਮ ਵਿੱਚ ਰੱਖਿਆ ਸੀ। ਅਮਰਜੋਤ ਨਾਲ ਉਹ ਸਿਰਫ ਗਾਉਂਦਾ ਸੀ, ਉਹਨਾਂ ਦਾ ਵਿਆਹ ਨਹੀਂ ਹੋਇਆ ਸੀ। ਫਿਰ ਇੱਕ ਦਿਨ ਜਦੋਂ ਸਾਰਾ ਭੇਤ ਖੁੱਲ ਗਿਆ ਤਾਂ ਚਮਕੀਲੇ ਦੀ ਪਹਿਲੀ ਪਤਨੀ ਗੁਰਮੇਲ ਕੌਰ ਆਪਣੇ ਭਰਾ ਸ਼ਿੰਦਰ, ਸੁਖਵਿੰਦਰ ਸਿੰਘ ਅਤੇ ਉਸਦੇ ਦੋਸਤਾਂ ਨੂੰ ਲੈ ਕੇ ਚਮਕੀਲੇ ਦੇ ਦਫ਼ਤਰ ਵਿੱਚ ਆ ਧਮਕੀ ਦਿੱਤੀ ਸੀ। ਦੁੱਕੀਓ ਤਿੱਕੀਓ ਕੁੱਕੀ ਤੇ ਟਿੱਕੀ, ਚਮਕੀਲਾ ਕੱਢੋ ਬਾਹਰ, ਕਿੱਥੇ ਹੈ ਚਮਕੀਲਾ? ਰਾਜਸਥਾਨ ਪ੍ਰੋਗਰਾਮ ਕਰਨ ਗਿਆ, ਜਦੋਂ ਆ ਗਿਆ ਤੁਹਾਡੇ ਕੋਲ ਭੇਜ ਦੇਵਾਂਗੇ। ਸਾਜੀਆਂ ਨੇ ਇੱਕ ਵਾਰ ਉਹਨਾਂ ਨੂੰ ਟਾਲ ਕੇ ਤੋੜ ਦਿੱਤਾ ਸੀ। ਚਮਕੀਲਾ ਡਰਦਾ ਦਫ਼ਤਰ ਨਹੀਂ ਸੀ ਆਉਂਦਾ ਤੇ ਅਮਰਜੋਤ ਨਾਲ ਕਮਰੇ ਬਦਲ ਰਹੀ ਜਾਂਦਾ ਸੀ। ਕਦੇ ਉਹ ਦੋਨੋਂ ਹੈਬੋਵਾਲ ਕਮਰਾ ਕਿਰਾਏ ਤੇ ਲੈ ਲੈਂਦੇ, ਕਦੇ ਘੁਮਾਰ ਮੰਡੀ ਤੇ ਕਦੇ ਭਾਰਤ ਨਗਰ ਚੌਂਕ ਕੋਲ। ਜਦ ਮਹੀਨਾ ਕੁ ਇਸੇ ਤਰ੍ਹਾਂ ਗੁਜ਼ਰ ਗਿਆ ਤਾਂ ਚਮਕੀਲੇ ਦੇ ਸਾਲੇ ਤੇ ਉਸਦੀ ਪਹਿਲੀ ਪਤਨੀ ਫੇਰ ਚਮਕੀਲੇ ਨੂੰ ਲੱਭਣ ਆ ਗਏ ਤੇ ਉਹਨਾਂ ਨੇ ਸਾਜੀ ਮੁੰਡਿਆਂ ਨਾਲ ਝੜਪ ਵੀ ਹੋ ਗਈ ਸੀ। ਮਾਮਲਾ ਪੁਲਿਸ ਥਾਣੇ ਤੱਕ ਪਹੁੰਚ ਗਿਆ ਸੀ। ਚਮਕੀਲੇ ਨੇ ਪੁਲਿਸ ਨੂੰ ਪੈਸੇ ਖਵਾ ਕੇ ਰਾਜੀਨਾਮਾ ਕਰਵਾ ਲਿਆ ਸੀ। ਪਹਿਲੀ ਪਤਨੀ ਦੀਆਂ ਸ਼ਰਤਾਂ ਮੁਤਾਬਕ ਚਮਕੀਲੇ ਨੇ ਨਿਰੰਤਰ ਪ੍ਰਤੀ ਮਹੀਨਾ ਖਰਚਾ ਦੇਣਾ ਕਬੂਲ ਕੇ ਆਪਣਾ ਕਿਹੜਾ ਛੁਡਵਾਇਆ ਸੀ। ਉਧਰੋਂ ਅਮਰਜੋਤ ਦੇ ਪਰਿਵਾਰ ਨੂੰ ਵੀ ਪੈਸੇ ਦਾ ਲਾਲਚ ਸੀ। ਉਹਨਾਂ ਨੇ ਵੀ ਸੋਚਿਆ ਕਿ ਹੁਣ ਸਭ ਕੁਝ ਹੋ ਗਿਆ ਹੈ, ਵਿਗਾੜ ਕੇ ਰੱਖਣ ਦਾ ਕੀ ਫਾਇਦਾ। ਉਹਨਾਂ ਨੇ ਵੀ ਚਮਕੀਲੇ ਤੇ ਅਮਰਜੋਤ ਨਾਲ ਮਿਲਵਰਤਨ ਕਾਇਮ ਕਰ ਲਿਆ ਸੀ। ਫਿਰ ਹੌਲੀ ਹੌਲੀ ਸਮਾਂ ਪਾ ਕੇ ਚਮਕੀਲੇ ਦੇ ਅਮਰਜੋਤ ਨਾਲ ਵਿਆਹ ਨੂੰ ਉਸਦੇ ਪਹਿਲੇ ਪਰਿਵਾਰ ਨੇ ਵੀ ਪ੍ਰਵਾਨ ਕਰ ਲਿਆ। ਚਮਕੀਲੇ ਨੇ ਆਪਣੀ ਪਹਿਲੀ ਪਤਨੀ ਨੂੰ ਦਲੀਲ ਦਿੱਤੀ ਸੀ ਕਿ ਮੈਂ ਕਿਸੇ ਨਾ ਕਿਸੇ ਕੁੜੀ ਨਾਲ ਤਾਂ ਗਾਉਣਾ ਹੀ ਹੈ, ਅਮਰਜੋਤ ਨਾਲ ਨਾ ਗਾਉਂਗਾ ਤਾਂ ਕਿਸੇ ਹੋਰ ਨਾਲ ਗਾਉਣ ਲੱਗ ਜਾਵਾਂਗਾ। ਚਮਕੀਲੇ ਦੀ ਘਰਵਾਲੀ ਗੁਰਮੇਲ ਕੋਲ ਸਮਝ ਗਈ ਸੀ ਚਮਕੀਲਾ ਟਲਣ ਵਾਲਾ ਨਹੀਂ ਸੀ, ਉਸਨੂੰ ਖਰਚੇ ਤੱਕ ਮਤਲਬ ਸੀ ਜੋ ਚਮਕੀਲਾ ਲੋੜ ਨਾਲੋਂ ਵੀ ਜ਼ਿਆਦਾ ਦੇਈ ਜਾ ਰਿਹਾ ਸੀ। ਅਮਰਜੋਤ ਦੇ ਭਰਾ ਬਲਦੇਵ ਸਿੰਘ ਨੇ ਆਪਣੇ ਮਕਾਨ ਕੋਲ ਚਮਕੀਲੇ ਨੂੰ ਜਮਾਲਪੁਰ ਮਕਾਨ ਲੈ ਦਿੱਤਾ ਸੀ। ਚਮਕੀਲੇ ਨੇ 55,000 ਪ੍ਰਤੀ ਕਿੱਲੇ ਦੇ ਹਿਸਾਬ ਨਾਲ ਸੱਤੋਵਾਲ 5.5 ਕਿੱਲੇ ਜ਼ਮੀਨ ਖਰੀਦ ਕੇ ਇੱਕ ਮਕਾਨ ਪਾ ਦਿੱਤਾ ਸੀ, ਜਿੱਥੇ ਉਸਦੇ ਭਰਾ ਲਸ਼ਕਰ, ਤਾਰੀ, ਬਾਪ ਅਤੇ ਪਹਿਲੀ ਪਤਨੀ ਨੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਆਸਤੇ ਆਸਤੇ ਅਮਰਜੋਤ ਤੇ ਗੁਰਮੇਲ ਕੌਰ ਨੇ ਇੱਕ ਦੂਜੇ ਨੂੰ ਕਬੂਲ ਲਿਆ ਸੀ। ਬੇਸ਼ੱਕ ਰਿਸ਼ਤਾ ਤਾਂ ਉਹਨਾਂ
दरमियान सौंकना वाला ही कायम सी। लेकिन वो एक दूजे नाल लड़ाई झगड़ा नहीं सी करदे। कदे कदाई वो इकट्ठियां दुगरी जां सत्तों वार रह लैंदियां सन। पहली पत्नी तो तलाक ले बिना शरेआम चमकीला अपनी दूजी पत्नी नाल रह लैंदा सी। वो अमरजोत नाल खुश सी ते उसदा परिवार ते सहुरे उसदे पैसे नाल प्रसन्न सन। लोग उसकी गायकी तो आनंद सन। ये सी दोस्तों अमरजोत ते चमकीला जी दे विआह दा पूरा किस्सा, जो कि मैं बलराज सिंह सिद्धू दी किताब शहीद भाग 15 तो पढ़ के सुनाया है। इस तरह जल्दी अगली वीडियो लेके तुहाडे रूबरू होवांगे। हुण लई दिओ इजाजत साडा पंजाबी विरसा प्री डुगरी दे नाल।